ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਏ, ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਏ। ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਏ, ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਏ। ਦੁਖੀਆਂ ਤੇ ਦਰਦੀਆਂ ਨੂੰ, ਦੁਖੀਆਂ ਤੇ ਦਰਦੀਆਂ ਨੂੰ ਤੁਸਾਂ ਗਲੇ ਨਾਲ ਲਾਇਆ ਏ, ਦੁਖੀਆਂ ਤੇ ਦਰਦੀਆਂ ਨੂੰ ਦੁਖੀਆਂ ਤੇ ਦਰਦੀਆਂ ਨੂੰ ਤੁਸਾਂ ਗਲੇ ਨਾਲ ਲਾਇਆ ਏ, ਦੁਖੀਆਂ ਤੇ ਦਰਦੀਆਂ ਨੂੰ ਗਲੇ ਨਾਲ ਲਾਇਆ ਏ। ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਏ, ਬਾਬਾ ਪਿੱਪਲ ਦਾਸ ਜੀ ਤਨ ਧਰਤੀ ਮਾਲ ਵੇਦੀ ਜਿੱਥੇ ਜਨਮ ਧਾਰਿਆ ਏ, ਤਨ ਧਰਤੀ ਮਾਲ ਵੇਦੀ ਜਿੱਥੇ ਤਨ ਧਰਤੀ ਮਾਲ ਵੇਦੀ ਜਿੱਥੇ ਜਨਮ ਧਾਰਿਆ ਏ, ਪਿੰਡ ਬੱਲਾ ਤੱਕ ਆ ਸੱਚ ਖੰਡ ਸ਼ਿੰਗਾਰਿਆ ਏ, ਪਿੰਡ ਬੱਲਾ ਤੱਕ ਆ ਕੇ ਸੱਚ ਖੰਡ ਸ਼ਿੰਗਾਰਿਆ ਏ, ਪਿੰਡ ਤਨ ਧਰਤੀ ਮਾਲ ਵੇਦੀ ਜਿੱਥੇ ਜਨਮ ਧਾਰਿਆ ਏ, ਪਿੰਡ ਬੱਲਾ ਤੱਕ ਆ ਕੇ ਸੱਚ ਖੰਡ ਸ਼ਿੰਗਾਰਿਆ ਏ, ਸੁੱਤੀ ਸੀ ਕੌਮ ਤੇਰੀ, ਸੁੱਤੀ ਸੀ ਕੌਮ ਤੇਰੀ ਤੁਸਾਂ ਆਣ ਜਗਾਇਆ ਏ, ਬਾਬਾ ਪਿੱਪਲ ਦਾਸ ਜੀ ਨੇ
ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਏ, ਦੁਖੀਆਂ ਤੇ ਦਰਦੀਆਂ ਨੂੰ, ਦੁਖੀਆਂ ਤੇ ਦਰਦੀਆਂ ਨੂੰ ਤੁਸਾਂ ਗਲੀ ਗਲੀ ਲਾਇਆ ਏ। ਬਾਬਾ ਪਿੱਪਲ ਦਾਸ ਜੀ ਨੇ ਪਿੰਡ ਪੱਲਾ ਦਾ ਜੱਗ ਤੇ ਅੱਜ ਨਾਮ ਗੂੰਜਦਾ ਏ, ਪਿੰਡ ਪੱਲਾ ਦਾ ਜੱਗ ਤੇ ਅੱਜ ਗੂੰਜਦਾ ਏ, ਪਿੰਡ ਪੱਲਾ ਦਾ ਜੱਗ ਤੇ ਅੱਜ ਨਾਮ ਗੂੰਜਦਾ ਏ, ਪੱਲਾ ਦਾ ਜੱਗ ਤੇ ਅੱਜ ਨਾਮ ਗੂੰਜਦਾ ਏ। ਕਵੀ ਨੇ ਲਿਖਿਆ ਹੈ, ਗੁਰੂ ਸਰਵਣ ਦਾਸ ਜੀ ਨੇ ਕੀਤੀ ਕਿਰਪਾ ਸੰਗਤਾਂ ਵਾਸਤੇ, ਰੂਪ ਇਨਸਾਨ ਬਣ ਗਏ ਭਵ ਸਾਗਰੋਂ ਜੀਵਾਂ ਨੂੰ ਕੱਢਣੇ ਲਈ, ਘੋਰ ਕਲੂ ਵਿੱਚ ਬੇੜਾ ਮਹਾਨ ਬਣ ਗਏ, ਬਖਸ਼ਣ ਹਾਰ ਦਿਆਲ ਦਾਤਾਰ ਬੈਠੇ ਸਿੱਖਾਂ ਸੇਵਕਾਂ ਦੀ ਆ ਨਿਸ਼ਾਨ ਬਣ ਗਏ, ਲਾਜ ਰੱਖ ਲਈ ਪਿਆਰੇ ਸੇਵਕਾਂ ਦੀ, ਪ੍ਰੇਮੀ ਵਾਸਤੇ ਆਪ ਭਗਵਾਨ ਬਣ ਗਏ। ਬੜੇ ਪਾਤਸ਼ਾਹ ਦੀ ਇੰਨੀ ਮਹਿਮਾ, ਇੰਨੀ ਸ਼ੋਭਾ, ਉਸਤਤ ਇਸ ਧਰਤੀ ਨੂੰ ਛੱਡ ਕੇ ਮੱਲਾ ਨਗਰ ਦੇ ਭਾਗ ਜਗਾਏ, ਜਿਸ ਦਰਬਾਰ ਦੀ ਸ਼ੋਭਾ, ਜਿਸ ਨਗਰ ਦੀ ਸ਼ੋਭਾ ਅੱਜ ਚਾਰੇ ਲੋਕਾਂ ਦੇ ਵਿੱਚ ਹੋ ਰਹੀ ਹੈ, ਤੇ ਸਤਿਗੁਰ ਪਾਤਸ਼ਾਹ ਦੀ ਬਾਣੀ ਦਾ ਕਥਨ ਹੈ, ਸਤਿਗੁਰ ਜੀ ਕਹਿੰਦੇ ਜਿੱਥੇ ਨਾਮ ਜਪਣ ਵਾਲੇ ਸੰਤਾਂ ਦੇ ਚਰਨ ਪੈਂਦੇ ਨੇ, ਜਿੱਥੇ ਨਾਮ ਜਪਣ ਵਾਲੇ ਸਾਧੂ ਇੱਕ ਮਾਤਰ ਵਾਸਤੇ ਵੀ ਬੈਠ ਜਾਂਦੇ, ਉਹ ਧਰਤੀ 10,000 ਸਾਲ ਵਾਸਤੇ ਅਗਵਾਈ ਭਰਦੀ ਹੈ। ਉਹਨਾਂ ਬ੍ਰਹਮ ਗਿਆਨੀ ਸਾਧੂ ਮਹਾਤਮਾ ਪੁਰਸ਼ਾਂ ਦੀ ਕਮਾਈ ਹੈ। ਅੱਜ ਡੇਰਾ ਸੱਚਖੰਡ ਬੱਲਾ ਦੀ ਸ਼ੋਭਾ ਦੁਨੀਆਂ ਦੇ ਵਿੱਚ ਹੋ ਰਹੀ ਹੈ। ਕਵੀ ਨੇ ਲਿਖਿਆ, ਡੇਰਾ ਸੱਚਖੰਡ ਬੱਲਾ ਕੀ ਕਹਿਣ ਦੀਆਂ ਗੱਲਾਂ, ਇਹ ਉਹਨਾਂ ਮਹਾਂਪੁਰਸ਼ਾਂ ਦੀ ਬੰਦਗੀ ਹੈ। ਪਿੰਡ ਪੱਲਾ ਦਾ ਜੱਗ ਤੇ ਅੱਜ ਨਾਮ ਗੂੰਜਦਾ ਏ, ਪਿੰਡ ਪੱਲਾ ਦਾ ਜੱਗ ਤੇ ਅੱਜ ਨਾਮ ਗੂੰਜਦਾ ਏ, ਤੇਰੀ ਧਨ ਕਮਾਈ ਹੈ ਸਾਰਾ ਜਗਤ ਪੂਜਦਾ ਏ, ਧਨ ਕਮਾਈ ਹੈ ਸਾਰਾ ਜਗਤ ਗੂੰਜਦਾ ਏ, ਤੇਰੀ ਧਨ ਕਮਾਈ ਹੈ ਸਾਰਾ ਜਗਤ ਪੂਜਦਾ ਏ, ਧਨ ਕਮਾਈ ਹੈ ਸਾਰਾ ਜਗਤ ਪੂਜਦਾ ਏ, ਅੱਜ ਸ਼ਾਮਾ ਵੰਡਦਾ ਏ, ਅੱਜ ਸ਼ਾਮਾ ਵੰਡਦਾ ਏ, ਜੋ ਬੂਟਾ ਲਾਇਆ ਹੈ ਬਾਬਾ ਪਿੱਪਲ ਦਾਸ ਜੀ ਨੇ, ਬਾਬਾ ਪਿੱਪਲ ਦਾਸ ਜੀ ਨੇ।
ਐਸਾ ਕਰਮ ਕਮਾਇਆ ਹੈ। ਦੁਖੀਆਂ ਤੇ ਦਰਦੀਆਂ ਨੂੰ, ਦੁਖੀਆਂ ਤੇ ਦਰਦੀਆਂ ਨੂੰ ਤੁਸਾਂ ਗੱਲ ਨਾਲ ਲਾਇਆ ਹੈ। ਬਾਬਾ ਪਿੱਪਲ ਦਾਸ ਜੀ ਗੁਰੂ ਸਰਵਣ ਦਾਸ ਜੀ ਦੀ ਮੈਂ ਸਿਫਤ ਸੁਣਾਵਾਂ ਕੀ। ਗੁਰੂ ਸਰਵਣ ਦਾਸ ਜੀ ਦੀ ਮੈਂ ਸਿਫਤ ਸੁਣਾਵਾਂ, ਗੁਰੂ ਸਰਵਣ ਦਾਸ ਜੀ ਦੀ ਮੈਂ ਸਿਫਤ ਸੁਣਾਵਾਂ ਕੀ। ਇਸ ਰਸਨਾ ਤੋਂ ਸ਼ਬਦ ਸੁਣਾਵਾਂ ਕੀ, ਇਸ ਇਸ ਰਸਨਾ ਤੋਂ ਗਾ ਕੇ ਮੈਂ ਸ਼ਬਦ ਸੁਣਾਵਾਂ ਕੀ। ਇਸ ਰਸਨਾ ਤੇਰੇ ਦਾਸ ਦਵਿੰਦਰ ਨੂੰ, ਦਾਸ ਦਵਿੰਦਰ ਨੂੰ ਬਸ ਤੁਸਾਂ ਬਚਾਇਆ ਹੈ। ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਹੈ, ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕਮਾਇਆ ਹੈ, ਬਾਬਾ ਪਿੱਪਲ ਦਾਸ ਜੀ ਨੇ ਦੁਖੀਆਂ ਤੇ ਦਰਦੀਆਂ ਨੂੰ ਤੁਸਾਂ ਗੱਲ ਨਾਲ ਲਾਇਆ ਹੈ। ਦੁਖੀਆਂ ਤੇ ਦਰਦੀਆਂ ਨੂੰ ਬਾਬਾ ਪਿੱਪਲ ਦਾਸ ਜੀ ਨੇ ਐਸਾ ਕਰਮ ਕੀਤਾ।